first snowstorm in Caledon. ठंड तो नहीं हैगी पर कपड़े तो पा के आने अपने तो नवा खराब करी जानी उत्तों दी इन्ना रख नहीं कोई नहीं मैं कोई लिया है ट्रैक्टर साफ कर लिया स्नो साफ करने वास्ते और की कितना सीगा समान अंदर रखिया ठंडी ਤੇ ਫੇਰ ਆਪਾਂ ਉਹ ਪਾ ਦੇਣਾ ਵਾ ਉਹਦੇ ਮਗਰ ਕਰਾ ਪਾ ਕੇ ਲਿਆਉਣਾ ਆ ਜਾ ਉੱਥੇ ਲਾ ਕੇ ਉਹਨੂੰ ਨਾ ਆ ਜਾ ਕਰਾ ਆ ਪਾ ਚੱਲ ਰੂਮ ਦੇ ਨਾਲ ਸਨੋ ਸਾਫ ਹੋ ਰਹੀ ਹੈ ਆਹੋ ਇਹਦੇ स्नोमैन बनाने वाली स्नो आ मेरे को ग्लव्स है नहीं रंजीत थोड़े को है कोई अंदर पे होने मैं भी नहीं लिया मैं बनाना सी स्नोमैन ओके स्नो पला लाउन चली आ ट्रैक्टर के मूहरे स्नो पला लाना बारन विच रखा होया सारा समान ये काम वैसे पहला करने चाहिए पर असं ऑलवेज लेट ही कर देने हैं जो स्नो पई हुंदी है ग्लो काम ला लिया खराब नहीं है स्नो डे एडी वड्डी प्रॉपर्टी ਨੂੰ ਫਿਰ ਕਲੀਨ ਵੀ ਕਰਨਾ स्नो ਚੌਖਾ ਹੋ ਜਾਂਦਾ बट कर लेना ਅਸੀਂ ਬਸ ਆ ਡਰਾਈਵ ਹੈ ਸਾਰਾ ਇੱਥੋਂ ਤੇ ਫਰੰਟ ਤੋਂ ਉਧਰੋਂ ਉੱਥੋਂ ਤੋਂ ਲੈ ਕੇ ਤੇ ਉਹ ਮੇਲ ਬਾਕਸ ਤੱਕ ਸਾਰਾ ਕਲੀਨ ਕਰਨਾ ਹੁੰਦਾ ਪਿੱਛੋਂ ਵੀ ਕਰ ਦਿੰਦੇ ਹੁੰਦੇ ਰਣਜੀਤ ਸਮਟਾਈਮਸ ਬਰਡ ਹਾਊਸ ਵਿਚਾਰਾ ਇਹ ਵੀ ਸਾਫ਼ ਕਰ ਮੈਨੂੰ ਕਲੀਨ ਕਰਨਾ ਪੈਣਾ ਮੇਰੀ ਜੌਬ ਲਈ ਰਣਜੀਤ ਨੇ ਓਕੇ ट्रैक्टर कवर कर दिता है मैं क्या अपना ट्रैक्टर कवर करता वधिया किया खराब हो जाता किया होया सी पहला कवर बट उड़ गया हवा नाल
ਹੋ ਗਿਆ ਕੰਮ ਇਹਦਾ। ਹੁਣ ਕੀ ਕਰਨਾ ਰਣਜੀਤ? ਗਲਵਸ ਵੀ ਨਹੀਂ ਪਾਏ ਲਾਉਣੀ ਆ ਤੇ ਇੱਥੇ ਜਾਣਗੇ ਹੈ। ਆਹ ਲਾਉਣਾ ਆਪਾਂ ਹਾਂਜੀ ਹਾਂਜੀ। ਇਹਨੂੰ ਮਾੜਾ ਜਿਹਾ ਪੈਰ ਲਾ ਕੇ ਉਹਨਾਂ ਤੱਕ ਨਹੀਂ ਉਹਨੂੰ ਸਾਰੇ ਨੂੰ ਬਣੇ ਬਣਾਏ ਤੱਕ ਕੇ ਰੱਖੀ ਨਹੀਂ ਇੱਕ ਟਾਈਮ ਕੀ ਕਰਦੇ ਹੁਣ? ਕੀ ਕਰਨ ਲੱਗੇ? ਖਿੱਚ ਕੇ ਉੱਧਰ ਰੱਖਣਾ। ਹਾਂ ਫੋਰਡ ਟਰੈਕਟਰ ਨੂੰ ਕਿਹੜਾ ਟਰੈਕਟਰ ਖਿੱਚੂਗਾ ਹੁਣ? ਫੋਰਡ ਨੂੰ ਫੋਰਡ, ਛੋਟਾ ਫੋਰਡ, ਵੱਡਾ ਫੋਰਡ, ਛੋਟਾ ਫੋਰਡ। ਇਹ ਸਟਾਰਟ ਨਹੀਂ ਹੋਊਗਾ। ਓਕੇ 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 ਓਕੇ। ਟਰੈਕਟਰ ਲਾਤਾ ਟਿਕਾਣੇ ਤੇ। ਹੁਣ ਆਪਾਂ ਹਲ ਪਰੇ ਕਰਨੀ ਆ। ਹਲ ਤੇ ਆਹ ਸਬਜ਼ੀਆਂ ਇਹ ਕਿੱਧਰ ਲਾਉਣੇ? ਉਧਰਲੇ ਪਾਸੇ ਪਰਲੀ ਸਾਈਡ।